ਇਹ ਸੰਸਾਰ ਸਾਗਰ ਨੂੰ ਧਰਨ ਵਾਸਤੇ ਵੱਡੇ ਵੱਡੇ ਜੋਗੀ ਵੱਡੇ ਵੱਡੇ ਤਪਸਵੀ ਬੜੀਆਂ ਤਪੱਸਿਆਵਾਂ ਕਰਦੇ ਵੱਡੇ ਵੱਡੇ ਯੋਗ ਸਾਧਨ ਸਾਧਦੇ ਸਨ ਪਰ ਕਲਯੁੱਗ ਦੇ ਵਿੱਚ ਗੁਰੂ ਜੀ ਨੇ ਸੇਵਾ ਔਰ ਸਿਮਰਨ ਇਹ ਸੌਖਾ ਤਰੀਕਾ ਕਲਯੁੱਗ ਨਾਨਕ ਨਾਮ ਸੁਖਾਲਾ ਸੌਖਾ ਢੰਗ ਦੱਸਿਆ ਕਿ ਭਾਈ ਤੂੰ ਤਰਨਾ ਚਾਹੁੰਦਾ ਹੈ ਤੂੰ ਸੰਸਾਰ ਸਾਗਰ ਨੂੰ ਪਾਰ ਹੋਣਾ ਚਾਹੁੰਦਾ ਪਹਿਲੀ ਗੱਲ ਤਾਂ ਇਹ ਮਨ ਵਿੱਚ ਸਾਡੇ ਸ਼ੌਂਕ ਹੋਵੇ ਸਾਨੂੰ ਤਾਂ ਪਤਾ ਹੀ ਨਹੀਂ ਮਾਨਸ ਤਨ ਧਾਰਿਆ ਇਹਦਾ ਮਨੋਰਥ ਕੀ ਹੈ ਕਾਹਦੇ ਵਾਸਤੇ ਮਿਲਿਆ ਇਹੀ ਨਹੀਂ ਸਾਨੂੰ ਤਾਂ ਸਮਝ ਹੈ ਅਗਲੀ ਗੱਲ ਤਾਂ ਕਿੱਥੋਂ ਤੁਰਨੀ ਹੈ ਪਹਿਲਾਂ ਇਹ ਗੱਲ ਸਮਝੋ ਮਨ ਵਿੱਚ ਪੱਕਾ ਦ੍ਰਿੜ ਵਿਸ਼ਵਾਸ ਹੋਵੇ ਮਾਨਸ ਤਨ ਮਿਲਿਆ ਰੱਬ ਨੂੰ ਮਿਲਣ ਵਾਸਤੇ ਮਿਲਿਆ ਰੱਬ ਨੂੰ ਮਿਲਿਆ ਕਿਵੇਂ ਜਾਣਾ ਉਹ ਗੁਰੂ ਜੀ ਨੇ ਦੱਸਿਆ ਸੇਵਾ ਕਰਨੀ ਔਰ ਸਿਮਰਨ ਕਰਨਾ ਗੁਰੂ ਵਾਲੇ ਬਣ ਕੇ ਸੇਵਾ ਦਾ ਤਾਂ ਹੀ ਦੱਸਿਆ ਸਿਮਰਨ ਦੇ ਤਰੀਕੇ ਗੁਰਬਾਣੀ ਵਿੱਚ ਦੱਸੇ ਸੇਵਾ ਸਾਹ ਸਿਮਰ ਕੇ ਹੁੰਦੀ ਹੈ ਜਿਉਂਦੇ ਜੀ ਮਰਨਾ ਪੈਂਦਾ ਇਸ ਮੰਜ਼ਿਲ 'ਤੇ ਪਹੁੰਚਣ ਵਾਸਤੇ ਮੁਰਦਾ ਹੋਏ ਮਰੀਜ਼ ਨੰਗ ਨਹੀਂ ਹੋਣਾ ਬੜਾ ਕੁਛ ਸਹਿਣਾ ਪੈਂਦਾ ਸਾਹ ਸੰਗਤ ਫਿਰ ਵੀ ਵਾਹਿਗੁਰੂ ਦੀ ਰਜ਼ਾ ਵਿੱਚ ਵਾਹਿਗੁਰੂ ਦੇ ਸ਼ੁਕਰ ਵਿੱਚ ਹੱਥੀ ਬੰਨ੍ਹਣੇ ਪੈਂਦੇ ਸੱਚੇ ਪਾਤਸ਼ਾਹ ਤੇਰਾ ਸ਼ੁਕਰ ਹੈ ਤੇਰੀ ਰਜ਼ਾ ਹੈ ਦੇਖੋ ਬਾਬਾ ਅਮਰਦਾਸ ਕਿਤਨੀ ਘਾਲਣਾ ਘਾਲੀ ਕਿਤਨੀ ਸੇਵਾ ਕੀਤੀ ਬਾਰਾਂ ਸਾਲ ਸਾਲ ਸਿੰਘ ਕਿੱਥੇ ਖੰਡੂਰ ਸਾਹਿਬ ਕਿੱਥੇ ਵਿਆਸਾ ਰਿਹਾ ਉੱਥੋਂ ਜਲਦੀ ਗਾਗਰ ਲੈ ਕੇ ਆਉਣੀ ਆਪਣੇ ਗੁਰੂ ਮੁਰਸ਼ਿਦ ਦਾ ਇਸ਼ਨਾਨ ਕਰਾਉਣ ਵਾਸਤੇ ਕਿਤੋਂ ਇਹੋ ਜਿਹੀ ਬਿਰਧ ਅਵਸਥਾ ਸੀ ਜਿਨ੍ਹਾਂ ਨੇ ਸੇਵਾ ਕਰਨੀ ਹੈ ਸਾਧ ਗੁਰੂ ਘਰ ਵਿੱਚ ਸੇਵਾ ਨਹੀਂ ਮੁੱਕਦੀ ਜਿਨ੍ਹਾਂ ਨੇ ਕੁਛ ਕਰਨਾ ਹੀ ਨਹੀਂ ਉਹਨਾਂ ਨੂੰ ਕੁਛ ਦਿੰਦਾ ਹੀ ਨਹੀਂ ਕੋਈ ਸੇਵਾ ਹੈ ਹੀ ਨਹੀਂ ਜੀ ਸਾਡੇ ਕਰਨ ਦੀ ਤਾਂ ਪਰ ਜਿਨ੍ਹਾਂ ਨੇ ਕਰਨੀ ਹੋਵੇ ਗੁਰੂ ਘਰ ਦੇ ਵਿੱਚ ਸੇਵਾ ਦਾ ਕੋਈ ਥੋੜ੍ਹਾ ਨਹੀਂ ਸੇਵਾ ਦਾ ਕੋਈ ਘਾਟਾ ਨਹੀਂ ਹੋਇਆ ਕਰਦਾ ਸੋ ਇਸ ਕਰਕੇ ਹੁਣ ਗੁਰੂ ਅਮਰਦਾਸ ਜੀ ਜਦੋਂ ਹਜੇ ਗੁਰਿਆਈ ਨਹੀਂ ਸੀ ਮਿਲੀ ਗੁਰੂ ਅੰਗਦ ਦੇਵ ਮਹਾਰਾਜ ਦੀ ਸੇਵਾ ਵਿੱਚ ਹਨ ਕਿਤਨੇ ਬੋਲ ਦੁਨੀਆਂ ਨੇ ਬੋਲੇ ਕੋਈ ਕਹਿੰਦਾ ਲਓ ਜੀ ਬਜ਼ੁਰਗ ਨੂੰ ਬਾਬੇ ਨੂੰ ਘਰ ਕਿਸੇ ਨੇ ਪੁੱਛਿਆ ਨਹੀਂ ਟੁੱਕ ਖਾਣ ਦਾ ਮਾਰਾ ਕੁੜਮਾਂ ਦਾ ਪਾਣੀ ਭਰਦਾ ਫਿਰਦਾ ਇਹੋ ਜਿਹੇ ਬੋਲ ਕੇ ਬੋਲ ਬੋਲੇ ਪਰ ਜਿਹਨੇ ਸੇਵਾ ਕਰਨੀ ਹੈ ਮੁਰਦਾ ਬਣਨਾ ਪੈਂਦਾ ਸਾਧ ਸੰਗਤ ਮੁਰਦਾ ਹੋਏ ਤੋਂ ਬਿਨਾਂ ਇਸ ਮੰਜ਼ਿਲ ਤੱਕ ਪਹੁੰਚਿਆ ਨਹੀਂ ਜਾਂਦਾ ਇਸ ਕਰਕੇ ਹੁਣ ਸੇਵਾ ਔਰ ਸਿਮਰਨ ਇਹ ਦੋ ਰਾਸਤੇ ਗੁਰੂ ਬਾਬਾ ਜੀ ਨੇ ਦੱਸੇ ਅਨੁਸਾਰ ਇਤਨਾ ਸਮਾਂ ਨਹੀਂ ਕਿ ਹੁਣ ਇਹਨਾਂ ਦੇ ਅੱਗੇ ਆਪਾਂ ਵਿਸਥਾਰ ਕਰੀਏ ਪ੍ਰੇਮੀ ਜਿਨ੍ਹਾਂ ਨੇ ਪ੍ਰੇਮ ਵਿੱਚ ਹੁਕਮ ਕੀਤਾ ਸੀ ਆਪ ਸੰਗਤਾਂ ਦੇ ਦਰਸ਼ਨ ਕੀਤੇ ਨੇ ਪਿਛਲੇ ਸਾਲ ਵੀ ਦਰਸ਼ਨ ਕੀਤੇ ਇਸ ਸਾਲ ਵੀ ਹੁਕਮ ਹੋਇਆ ਸੰਗਤਾਂ ਦੇ ਦਰਸ਼ਨ ਹੋਏ ਨੇ ਸਾਧ ਸੰਗਤ ਸੋ ਜਿਵੇਂ ਜਿਵੇਂ ਵਾਹਿਗੁਰੂ ਦਾ ਹੁਕਮ ਹੈ ਵਾਹਿਗੁਰੂ ਦੀ ਖੇਡ ਹੈ ਉਸ ਤਰੀਕੇ ਅਨੁਸਾਰ ਕਾਰ ਚੱਲ ਰਹੀ ਹੈ ਸੋ ਆਹ ਹੁਣ ਸਮਾਂ ਪੌਣੇ ਚਾਰ ਦਾ ਹੋ ਚੁੱਕਿਆ ਹੈ ਚਾਰ ਕੁ ਵਜੇ